कि एक महीने के तीन बेअदबियां हो जाणियां पंजाब पुलिस ते पंजाब सरकार दे वल्लों कोई भी बेअदबी दे उत्ते जिहड़ा हजे तक ठोस कदम नहीं चुके जा रहे। सो दूसरा सवाल यह है बनवैत जी कि जिहड़े भी बेअदबी के दोषी जे हुण आपां तीन दिनां दे विच एक महीने के तीन बेअदबियां की गल करते हैं तो जिहड़े दो दोषी ने उन्होंने जिहड़ा कहा जा रहा कि मैंटली ठीक नहीं है। सो जिहड़े मैंटली ठीक है नहीं उन्होंने सिर्फ गुरु घर ही मिलते हैं। जेकर कैप्टन अमरिंदर सिंह की सरकार आती है तो अकालिया के परचे दे देंगे। सो जो अकालिया की सरकार आती सी कैप्टन अमरिंदर सिंह से परचा दे दी सी। सो जी हुण तीसरा एक फ्रंट आया पंजाब दे विच आम आदमी पार्टी तीसरी सरकार आई है तीसरी पार्टी आई है। सो इहदे विच देखण नूं मिल रहा है कि लगातार जिहड़ा विजिलेंस है वह एक एक करके सबका मंत्रियों के उत्ते जिहड़ा कार्रवाई करता जा रहा है। उ मैं पूछ रहा बनवैत जी जिवें तुसीं कहा कि कानून अपने हाथ च नहीं लैना चाहिए। सो लोगों की मजबूरी भी बन गई है कि जेकर हुण मैं पिछले दो साल की गल कर लाँ चाहे वह कपूरथला इंसीडेंट हो गया उस तो पहला दरबार साहब वाला हो गया हुण पटियाला हो गया राजपुरा हो गया अज। सो जो भी दोषी फड़े जाते हैं चाहे वह पुलिस हो चाहे वह अदालत हो करार दे दी कि वो मानसिक स्थिति जी वो ठीक नहीं। पर जे मानसिक स्थिति ठीक नहीं तो सिर्फ तुसी गुरुद्वारा साहब जी क्यों आते हो। सत श्री अकाल स्काई न्यूज़ पंजाब देख रहे हो तुसी ते मैं हाँ थोड़े नाल विवेक कुमार प्रोग्राम लैके हाजिर हो चुके हैं अंदरली कुंडी जिस दे विच असी पंजाब दे अंदरूली मसले ते चलंत मुद्दों के उत्ते विश्लेषण करते हैं। सो मेरे नाल स्टूडियो च मौजूद ने मेरे सहयोगी कमलजीत सिंह बनवैत। पहले तो बनवैत जी बहुत बहुत स्वागत है तुहाडा प्रोग्राम दे विच। सत श्री अकाल विवेक जी सत श्री अकाल प्यारे दर्शकों तुहानू दिलों सत्कार जी आया वेलकम जी। सो अज पंजाब का एक वड्डा मुद्दा चक लें अंदरली कुंडी दे विच के साबका विधायक जिहड़े फरीदकोट दे ने कुशलदीप ढिल्लो उर्फ कुक्की ढिल्लो जिहड़ा है उन्होंने अज विजिलेंस दे वल्लों तलब किया गया सी। सो किवें देखदे हो पूरे मामले? देखो जिहड़ा कुशल सिंह ढिल्लो आ ना जी जी ये पहला अकाली दल च रहा इहदे फादर भी अकाली दल सीगे ते इह बाद विच अमरिंदर सिंह दा खासम खास सीगा जी। कहा जांदा कि आमदन तों वध जिहड़े स्रोत आ इन्होंने जिहड़ी जायदाद उह बणाई आ इस तो पहले इन्हू कई बार बुलाया गया सगा पर कल जो बुलाया गया बुलाने तो बाद उत्थे ही जिहड़ा आ इन्हां दी रेस्ट पा ली गई। मैं वेख जी उस तो पहला कि आपां टोटले वर्तारे बारे गल करिए एक मेरे को जिहड़ी एक अंदरली कुंडी वाली खबर आई आ कि पंजाब सरकार जिहड़ा सिंचाई घोटाला आ उहदी जांच CBI दे रही आ। अच्छा जी थोड़े ध्यान च होना कि जिहड़ा सिंचाई घोटाला आ इह होया सगा बादल सरकार वेले जिहदे विच जनमेजा सिंह सिखों जिहड़ा एक थोड़ा शरणदीप सिंह ढिल्लों ते दो तीन जिहड़े होर IAS अफसर आ उह फसे होए आ। मतलब पंजाब सरकार एक पासे तां विजिलेंस राहीं सब नूं हथ पा रही आ पर जिहड़ा सिंचाई घोटाला आ इह दे रही आ CBI नूं साडे सूत्रां दी जानकारी आ। और एक होर गल दसदा इह मैं एक कई बार मेरे मन च ख्याल आउंदा थोड़े ध्यान च होना कि साधु सिंह धर्मसोत साबका कैबिनेट मंत्री सी कांग्रेस दा भारत भूषण आशू सीगा श्याम सुंदर अरोड़ा सीगा इस फरके सारे बिजनेस अंदर दे दित्ते तो आप कह लीए कि कैप्टन अमरिंदर सिंह जां बादल जिहड़े आ वो दो तोते आ सुखबीर सिंह बादल हुणी। मतलब सुखबीर सिंह बादल हुणा वल नूं जां कैप्टन अमरिंदर सिंह नूं पाणी कदों चढ़ूगा? पंजाब दे मुख मंत्री भगवंत सिंह मान हुणी तुहाडे ध्यान च होणा कि एक बार संबोधन च कहा सीगा कि मैं शिवालिक दीआं पहाड़ियां दे पैरां विच्चों पैसा कढूंगा तो उन्होंने नाल इह वी कहता सीगा कि जिहड़े उत्थे महल उसरे होए आ। सो हुण एक इह सवाल वड्डा खड़ा हुंदा कि की जिहड़े सचमुच ही आ पानी जिहड़ा चढ़ूगा हुण भगवंत सिंह मान दा बादल सुखबीर वल नूं जां कैप्टन अमरिंदर सिंह नूं जां फिर जिहड़े छोटे मोटे आ इन्हां नूं हथ पांदे रहूगा? एक जिहड़ी होर साडी जानकारी मिली आ सानूं इह कि कोई एक 100 दे करीब लिस्ट बन चुकी आ भगवंत सिंह मान नूं बना चुके आ जिहदे विच कई सारे साबका मंत्री आ ते कई सारे जिहड़े IAS अफसर आ उन्हां नूं जिहड़ा आ विजिलेंस ने सद्दणा आ। पर हुण एक साडे मन च होर ख्याल जिहड़ा अक्सर सानूं घेरदा इह कि भगवंत सिंह मान हुणी जिहड़ा विजिलेंस आ उन्होंने इन्ने अधिकार क्यों दिते हुए कि की विजिलेंस जिहड़ी आ दो तोती हुई आ जां विजिलेंस जिहनूं मर्जी हथ पा लवे? ये वैसे जिहड़ा साडे मन च कल्ला ख्याल नहीं आउंदा हैगा ये लोग भी इत्थे जिहड़ा सवाल उठाउंदे आ। मैनूं जी लगदा कि भगवंत सिंह मान की जिहड़ी मुहिम आ भ्रष्टाचार विरुद्ध इहदा हर पक्षों स्वागत हो रहा जिन्हां लोकां ने भ्रष्टाचार किया जिन्हां ने पंजाब का पैसा खाधा वह अंदर तुरने चाहिए आ। पर मैनूं लगदा कि जे एक लोकपाल जां कोई अजिहा कमिशन बना दित्ता जाए जिहड़ा इन्हां सारे केसां की पैरवाई करे तो पैरवाई करन तों बाद एक केस जिहड़े आ उह कंडे लावे। तुहाडे मैं ध्यान च खुर गल लिआउणा कि जो थानू याद होना कि इन्ना हजारे ने अंदोलन शुरू किया सगा दिल्ली में तो जी सब तो पहली मंग आ वह सी लोकपाल की अरविंद केजरीवाल जां भगवंत सिंह मान हुणी उस अंदोलन की उपज आम आदमी पार्टी उहदे विचों बाहर आई सी। सो जे तुसीं भगवंत सिंह मान दी पावर हैगी आ इह लोकपाल जां कमिशन नूं भुल्ली बैठे आ। एक गल होर जिहड़ी करन वाली आ जिहड़ी मैनूं अंदरली कुंडी वाली गल लगदी आ इह कि तुसीं फड़ लैंदे हो
अंदर देने जमानत तो बहर आ जाते हैं। सो केस की पैरवाई तो जी होंगी नहीं हैगी। तो जे तुसी कोई कमिशन लोकपाल बना दो उसकी सिर्फ ड्यूटी यह हो तुसी जिन्हों फड़िया अंदर दिता वो सबूत कट्ठे किए जाए उन्होंने बाहर ना दिता जाए। आप जी गल सिर्फ ये भ्रष्टाचार की नहीं करते आप जी नशे की गल भी कर ली उदाहरण वजों तो ये भी यही है कि जो बंदे आ मजीठिया उन्हें फड़ लए पुछगछ हुई नहीं तुसी रिमांड देता कुछ दिनों का मुड़ के तुसी जेल बंद करता सबूत नहीं मिले वो बाहर आ गए। सो मैं ये लगता कि भगवंत सिंह मान की जी मुहिम है भ्रष्टाचार के विरुद्ध यह वधिया आ जो कहिंदे आ वो करदे आ पर राम ला के मैं ये लगता कि ये जिहड़े केस आ ये रस्ते में छुट जाते थोड़े ध्यान च होना कैप्टन अमरिंदर सिंह ने सब तो पहला जी जो 2002 इलेक्शन जितते सके उन्होंने अजीत सिंह कुहाड़ जलंधर जिले के तो तोता सिंह हाथ पाया सगा पर गल उत्थे के रह गई। फिर उन्होंने बादल प्यो पुत नूं अंदर करता सी केंद्रीय पटियाला च रहे आ और यह भी एक दसदा कि एक कोई प्रोग्राम सगा मीडिया का उत्थे चर्चा हो रही थी उत्थे कैप्टन अमरिंदर सिंह ने कहा कि जदों मैं सुखबीर नूं पटियाला जेल सुट्टिया सगा तो मैनू पता सी इहनूं कोक ते पीजा बहुत पसंद आ ते कोक ते पीजा भी मैं ही भेजदा रहा। सो ये मतलब जिहड़ी आपां अंदरली गल कर लई वी जे तुसी जेल च सुट्टिया फिर तुसी गल नूं किसे नूं कंडे लाउंदे तुसी कंडे लाया नहीं सगो पीजे ते कोक जिहड़े आ उह खड़ाउंदे रहे। इसे तरह आपां गल कर लईए सुखबीर सिंह बादल हुणी जां प्रकाश सिंह बादल जो मुख्यमंत्री सीगे उहनां ने कैप्टन अमरिंदर सिंह दे खिलाफ केस दर्ज कीता सीगा जिहड़ा लुधियाणा इंप्रूवमेंट ट्रस्ट दा उह भी जदों पावर च आए कैप्टन अमरिंदर सिंह मुड़ के वो केस जो सारे रफा दफा हो गए। सो मैं ये लगता कि भगवंत सिंह मान की जी मुहिम आूर ताहे पेगा पंजाब चो करप्शन तद ही खत्म होगी जे तुम जे केस आ किसी कंडे लाओ जे तुम परचे दर्ज किए 3 महीने लिए बंदा अंदर जेल च रहा मुड़ के सजावान ना हो केस की पैरवाई हो ना हो सारा कुछ जो वर्तारा इवें ही चलता रहेगा। मैनू इंज लगता कि जेडे केस में तुम हाथ पाने कट्ठे सबूत करते हो तो बंदे अंदर रखने लिए जोड़ा आ ਉਹ ਤੁਹਾਨੂੰ ਕੇਸ ਦੀ ਪੈਰਵਾਈ ਅੰਤ ਤੱਕ ਕਰਨੀ ਪੈਣੀ। ਤੁਹਾਡੇ ਕੋਲ ਐਡਵੋਕੇਟ ਦੀ ਅਗਵਾਈ 'ਚ ਕਿੰਨੇ ਵਕੀਲਾਂ ਜਿਹੜੀ ਟੀਮ ਹੈ ਇੱਕ ਉਹ ਤੁਹਾਡੇ ਕੋਲ ਫੌਜ ਦੀ ਫੌਜ ਆ ਫਿਰ ਤੁਸੀਂ ਵੱਡੇ ਵੱਡੇ ਦਿੱਲੀਓਂ ਵਕੀਲ ਵੀ ਹਾਇਰ ਕਰ ਲੈਂਦੇ ਹੋ। ਸੋ ਜੇ ਤੁਸੀਂ ਦਿੱਲੀਓਂ ਵੱਡੇ ਵੱਡੇ ਵਕੀਲ ਹਾਇਰ ਕਰਦੇ ਹੋ ਤੁਹਾਡੇ ਕੋਲ ਵਕੀਲਾਂ ਦੀ ਫੌਜ ਆ ਤਾਂ ਇਹ ਕੇਸ ਜਿਹੜੇ ਆ ਕਿਸੇ ਕੰਡੇ ਲੱਗਣੇ ਚਾਹੀਦੇ ਆ ਨਹੀਂ ਇਹ ਵੀ ਇੱਕ ਤਰ੍ਹਾਂ ਜਿਹੜਾ ਮਜ਼ਾਕ ਹੈ ਉਹ ਬਣ ਕੇ ਰਹਿ ਜਾਊਗਾ। ਬਨਵੈਦ ਜੀ ਤੁਸੀਂ ਗੱਲ ਕੀਤੀ ਭ੍ਰਿਸ਼ਟਾਚਾਰ ਮੁਹਿੰਮ ਦੀ ਸੋ ਉੱਥੇ ਹੁਣ ਜਦੋਂ ਆਪਾਂ ਜਲੰਧਰ ਚੋਣਾਂ ਵੀ ਕਵਰ ਕਰ ਰਹੇ ਸੀ ਸੋ ਉਸ ਵੇਲੇ ਮੈਂ ਮੁੱਦੇ ਵੀ ਇਹੀ ਚੱਕਿਆ ਸੀ ਕਿ ਜੇਕਰ ਹੁਣ ਪੰਜਾਬ ਦੀ ਮੈਂ ਸਥਿਤੀ ਦੇਖਾਂ ਜੇਕਰ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਉਂਦੀ ਹੈ ਤਾਂ ਅਕਾਲੀਆਂ ਦੇ ਪਰਚੇ ਦੇ ਦਿੰਦੇ ਆ। ਸੋ ਜਦੋਂ ਅਕਾਲੀਆਂ ਦੀ ਸਰਕਾਰ ਆਉਂਦੀ ਸੀ ਉਹ ਕੈਪਟਨ ਅਮਰਿੰਦਰ ਸਿੰਘ 'ਤੇ ਪਰਚਾ ਦੇ ਦਿੰਦੀ ਸੀ। ਸੋ ਜਿਹੜੀ ਹੁਣ ਤੀਸਰਾ ਇੱਕ ਫਰੰਟ ਆਇਆ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਤੀਸਰੀ ਸਰਕਾਰ ਆਈ ਹੈ ਤੀਸਰੀ ਪਾਰਟੀ ਆਈ ਹੈ। ਸੋ ਇਹਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ ਕਿ ਲਗਾਤਾਰ ਜਿਹੜਾ ਵਿਜੀਲੈਂਸ ਹੈ ਉਹ ਇੱਕ ਇੱਕ ਕਰਕੇ ਸਾਬਕਾ ਮੰਤਰੀਆਂ ਦੇ ਉੱਤੇ ਜਿਹੜਾ ਕਾਰਵਾਈ ਕਰਦਾ ਜਾ ਰਿਹਾ। ਸੋ ਇਹ ਮੁੱਦਾ ਵਿਧਾਨ ਸਭਾ ਦੇ ਵਿੱਚ ਵੀ ਉੱਠਿਆ ਸੀ ਕਿ ਜਿਵੇਂ ਆਮ ਆਦਮੀ ਪਾਰਟੀ ਬੀਜੇਪੀ ਨੂੰ ਘੇਰਦੀ ਹੈ ਕਿ ਤੁਸੀਂ ਜਿਹੜਾ NIA ਵਗੈਰਾ CBI ਹੈ ਉੱਥੇ ਭਾਜਪਾ ਦੇ ਝੰਡੇ ਲਗਾ ਲਓ। ਸੋ ਪ੍ਰਤਾਪ ਬਾਜਵਾ ਜਿਹੜੇ ਵਿਰੋਧੀ ਧਿਰ ਦੇ ਨੇਤਾ ਨੇ ਉਹਨਾਂ ਨੇ ਵੀ ਇਸ ਘੇਰਿਆ ਕਿ ਜਿਹੜਾ ਤੁਸੀਂ ਹੈ ਵਿਜੀਲੈਂਸ ਦੇ ਉੱਤੇ ਆਮ ਆਦਮੀ ਪਾਰਟੀ ਦੇ ਝੰਡੇ ਲਗਾ ਲਓ। ਸੋ ਮੇਰੇ ਸਮੇਤ ਜਿਹੜਾ ਹੁਣ ਪੰਜਾਬ ਦੀ ਆਵਾਮ ਦੇ ਦਿਲਾਂ ਦੇ ਵਿੱਚ ਵੀ ਇਹ ਸਵਾਲ ਜ਼ਰੂਰ ਹੋਏਗਾ ਕਿ ਕੇਂਦਰ ਚਾਹੇ ਉਹ ਪੰਜਾਬ ਸਰਕਾਰ ਹੈ ਚਾਹੇ ਉਹ ਕੇਂਦਰ ਸਰਕਾਰ ਹੈ ਸੋ ਜਿਹੜੀਆਂ ਇੰਡੀਪੈਂਡੈਂਟ ਏਜੰਸੀਆਂ ਸੀਗੀਆਂ ਜਦੋਂ ਇਨਸਾਫ ਦੀ ਉਮੀਦ ਲਗਾ ਕੇ ਬੈਠੇ ਹੁੰਦੇ ਸੀ ਲੋਕ ਉਹ ਹੁਣ ਸਰਕਾਰ ਦੇ ਹੱਥਾਂ ਦੀਆਂ ਕਟਪੁਤਲੀਆਂ ਬਣ ਕੇ ਰਹਿ ਗਈਆਂ ਨੇ। ਦੇਖੋ ਇਹ ਤਾਂ ਬੜੇ ਚਿਰਾਂ ਬਾਅਦ ਕਿਹਾ ਜਾ ਰਿਹਾ ਕਿ ਜਿਹੜੀ CBI ਆ ਉਹ ਕੇਂਦਰ ਸਰਕਾਰ ਦਾ ਤੋਤਾ ਆ ਜੋ ਕੇਂਦਰ ਸਰਕਾਰ ਬੁਲਾਉਂਦੀ ਆ ਉਹੀ ਬੋਲਦਾ। ਪਰ ਇੱਥੇ ਮੈਂ ਥੋੜ੍ਹਾ ਜਿਹਾ ਇੱਕ ਦੱਸਦਾ ਜਿਹੜੀ ਤੁਸੀਂ ਜਿਵੇਂ ਕਿਹਾ ਹੈ ਇੱਕ ਖਾਸੀਅਤ ਜਿਹੜੀ ਭਗਵੰਤ ਸਿੰਘ ਮਾਨ ਦੀ ਆ ਆਪਾਂ ਜਿਹੜੇ ਇਸ ਵਰਤਾਰੇ ਵਿੱਚੋਂ ਭਗਵੰਤ ਸਿੰਘ ਮਾਨ ਨੂੰ ਸ਼ਾਮਿਲ ਨਹੀਂ ਕਰਦੇ ਉਹ ਇਹ ਕਿ ਤੁਸੀਂ ਦੇਖਿਆ ਹੋਣਾ ਭਗਵੰਤ ਸਿੰਘ ਮਾਨ ਨੇ ਜੇ ਭ੍ਰਿਸ਼ਟਾਚਾਰ ਦੇ ਖਿਲਾਫ਼ ਮੁਹਿੰਮ ਚਲਾਈ ਆ ਉਹ 'ਚ ਕਾਂਗਰਸੀ ਵੱਡੀ ਗਿਣਤੀ ਨੱਪੇ ਆ ਅਕਾਲੀ ਹਾਲ ਦੀ ਘੜੀ ਬਹੁਤੇ ਸਾਰੇ ਜਿਹੜੇ ਬਚੇ ਹੋਏ ਆ ਪਰ ਤੁਸੀਂ ਇਹ ਦੇਖੋ ਕਿ ਨਾਲ ਦੀ ਨਾਲ ਉਹਨੇ ਆਪਣੇ ਵੀ ਨਹੀਂ ਬਖਸ਼ੇ ਹੈਗੇ। ਸਰਕਾਰ ਬਣਨ ਤੋਂ 2 ਮਹੀਨੇ ਦੇ ਬਾਅਦ ਉਹਨਾਂ ਨੇ ਵਿਜੇ ਸਿੰਗਲਾ ਨੂੰ ਚੱਕ ਕੇ ਅੰਦਰ ਕਰਤਾ ਸੀਗਾ। ਫੌਜਾ ਸਿੰਘ ਸਰਾਰੀ ਦੀ ਜਿਹੜੀ ਗੱਡੀ ਝੰਡੀ ਵਾਲੀ ਕਾਰ ਆ ਉਹ ਨਹੀਂ ਰਹੀ। ਅਮਿਤ ਰਤਨ ਜਿਹੜੇ ਆ ਹਾਲੇ ਵੀ ਜੇਲ੍ਹ ਵਿੱਚ ਆ ਪਰ ਇਹਦੇ ਨਾਲ ਇੱਕ ਹੋਰ ਗੱਲ ਵੀ ਕਰਨਾ ਇਹ ਕਿ ਇਹਨਾਂ ਦੇ ਆਪਣੇ ਬੰਦੇ ਜਿਹੜੇ ਦਿੱਲੀ ਵਿੱਚ ਆ ਉਹ ਵੀ ਅੰਦਰ ਆ ਹਨਾ। ਤੁਸੀਂ ਦੇਖੋ ਨਾ ਵੀ ਜਿਹੜਾ ਮਨੀਸ਼ ਸਿਸੋਦੀਆ ਆ ਉਹ ਹੁਣ ਇਸ ਵੇਲੇ ਜੇਲ੍ਹ ਵਿੱਚ ਚਲੇ ਗਏ ਉਸ ਤੋਂ ਪਹਿਲਾਂ ਸਤਿੰਦਰ ਜੈਨ ਜੇਲ੍ਹ ਵਿੱਚ ਸੀਗੇ ਅਤੇ ਹੁਣ ਜਿਹੜੇ ਅਰਵਿੰਦ ਕੇਜਰੀਵਾਲ ਆ ਉਹ ਵੀ CBI ਦੇ ਗੇੜੇ ਲਾ ਰਹੇ ਆ। ਸੋ ਰਾਘਵ ਚੱਡਾ ਦਾ ਵੀ ਨਾਮ ਵਿੱਚ ਆ ਰਿਹਾ ਜੀ ਪਰ ਰਾਘਵ ਚੱਡਾ ਨੇ ਬੜਾ ਲੱਗਦਾ ਸਪਸ਼ਟ ਕਰਤਾ ਸੀਗਾ ਕਿ ਉਹਦਾ ਨਾਂ ਨਹੀਂ ਹੈਗਾ ਜਿਹੜੀਆਂ ਖਬਰਾਂ ਜਾਂ ਮੀਡੀਆ ਵਿੱਚ ਇਹ ਭੁਲੇਖੇ ਨਾਲ ਲੱਗ ਗਈਆਂ ਤਾਂ ਉਹਨਾਂ ਨਾਲੇ ਵੀ ਕਿਹਾ ਸੀਗਾ ਕਿ ਜੇ ਮਾਫ਼ੀ ਮੰਗ ਲੂੰਗੇ ਤਾਂ ਮੈਂ ਮਾਫ਼ ਕਰ ਦੂੰਗਾ। ਅਦਰਵਾਈਜ਼ ਮੈਨੂੰ ਇਹ ਲੱਗਦਾ ਕਿ ਉਹ ਜਿਹੜਾ ਸੀਗਾ ਉਹਨਾਂ ਦਾ ਨਾਂ ਉਹ ਨਹੀਂ ਸੀਗਾ ਕਿਉਂਕਿ ਚਲਾਣ ਦੀ ਕਾਪੀ 'ਚ ਉਹਨਾਂ ਦਾ ਨਾਂ ਸੱਚਮੁੱਚ ਹੈ ਨਹੀਂ। ਪਰ ਦੂਜੀ ਗੱਲ ਇਹ ਕਿਹਾ ਜਾਂਦਾ ਕਿ ਉਹ ਸਾਜ਼ਿਸ਼ ਵਿੱਚ ਸ਼ਾਮਿਲ ਜ਼ਰੂਰ ਹੈ ਕਿਉਂਕਿ ਜਦੋਂ
मनीष सिसोदिया के घर मीटिंग हुई सी लैण देण की, तो कहा जाता कि राजकोट चड्ढा उत्थे बैठे सके। सो साजिशकर्ता तौर पर भी वो किसी वेले भी जो मर्जी सरकार चाहू तो फसा सकती आ। पर देखो जिहड़ियां आपां इह कह लईए कि मैं जिवें पहलां गल किहा कि विजिलेंस जिहड़ी आ ਉਹ ਨੂੰ ਵਰਤਿਆ ਜਾ ਰਿਹਾ ਜਾਂ ਸੀ ਬੀ ਆਈ ਜਿਹੜੀ ਆ ਈ ਡੀ ਵਰਤੀ ਜਾ ਰਹੀ ਆ, ਪਰ ਜੇ ਲੋਕਪਾਲ ਜਾਂ ਕੋਈ ਕਮਿਸ਼ਨ ਉਠਾ ਦਿੱਤਾ ਜਾਵੇ ਬਣਾ ਦਿੱਤਾ ਜਾਵੇ ਤਾਂ ਇਹ ਜਿਹੜੇ ਸਾਰੇ ਜਿਹੜੇ ਵਿਵਾਦ ਆ ਜਾਂ ਜਿਹੜੇ ਸਾਰੇ ਇਲਜ਼ਾਮ ਆ ਉਹਨਾਂ ਤੋਂ ਬਚਿਆ ਜਾ ਸਕਦਾ। ਪਰ ਭਗਵੰਤ ਸਿੰਘ ਮਾਨ ਦੀ ਮੈਂ ਇਹ ਕਹਾਂਗੇ ਮੁੜ ਕੇ ਫਿਰ ਇਹ ਖਾਸੀਅਤ ਇਹ ਆ ਕਿ ਜੇ ਉਹਨੇ ਬਗਾਨੇ ਛਿੱਲੇ ਆ ਤਾਂ ਬਖਸ਼ੇ ਆਪਣੇ ਵੀ ਨਹੀਂ ਜੀ। ਸੋ ਬਨਵੈਤ ਜੀ, ਹੁਣ ਜਿਹੜਾ ਪੰਜਾਬ ਦੇ ਵਿੱਚ ਸਭ ਤੋਂ ਬੜਾ ਮੁੱਦਾ ਬੇਅਦਬੀਆਂ ਦਾ ਮੁੱਦਾ, ਉਸ ਦੇ ਉੱਤੇ ਵੀ ਚਰਚਾ ਕਰ ਲੈਂਦੇ ਹਾਂ ਕਿ ਪੰਜਾਬ ਦੇ ਵਿੱਚ ਇੱਕ ਮਹੀਨੇ ਦੇ ਵਿੱਚ ਤੀਸਰੀ ਬੇਅਦਬੀ ਅੱਜ ਹੋਈ ਹੈ ਰਾਜਪੁਰਾ ਦੇ ਵਿੱਚ ਸਿੰਘ ਸਭਾ ਗੁਰਦੁਆਰਾ ਸਾਹਿਬ ਦੇ ਵਿੱਚ। ਸੋ ਬਨਵੈਤ ਜੀ, ਜੇਕਰ ਆਪਾਂ ਪਿਛਲੀਆਂ ਬੇਅਦਬੀਆਂ ਦੇਖੀਏ ਤਾਂ ਸਭ ਤੋਂ ਇਸ ਮਹੀਨੇ ਸਭ ਤੋਂ ਪਹਿਲੀ ਬੇਅਦਬੀ ਹੁੰਦੀ ਹੈ ਮਰਿੰਡੇ ਦੇ ਵਿੱਚ, ਬਿਲਕੁਲ, ਜਿੱਥੇ ਕਿ ਇਹ ਕਿਹਾ ਜਾਂਦਾ ਹੈ ਕਿ ਜਿਹੜਾ ਬੰਦਾ ਉੱਥੇ ਪਹੁੰਚਿਆ ਸੀ ਜਿਹਨੇ ਗ੍ਰੰਥੀਆਂ ਦੇ ਉੱਤੇ ਹਮਲਾ ਕੀਤਾ ਸੀ ਉਹ ਦਿਮਾਗੀ ਤੌਰ 'ਤੇ ਠੀਕ ਨਹੀਂ ਸੀ। ਸੋ ਉਸ ਤੋਂ ਬਾਅਦ ਦੂਸਰੀ ਬੇਅਦਬੀ ਪਟਿਆਲਾ ਦੇ ਵਿੱਚ, ਜਿੱਥੇ ਇੱਕ ਔਰਤ ਦੇ ਵੱਲੋਂ ਸਰੋਵਰ ਦੇ ਕੰਢੇ ਸ਼ਰਾਬ ਪੀਤੀ ਜਾਂਦੀ ਹੈ ਅਤੇ ਉੱਥੇ ਇੱਕ ਸੇਵਾਦਾਰ ਦੇ ਵੱਲੋਂ ਗੋਲੀ ਚਲਾ ਦਿੱਤੀ ਜਾਂਦੀ ਹੈ। ਸੋ ਹੁਣ ਤੀਸਰੀ ਬੇਅਦਬੀ ਅੱਜ ਜਿਹੜੀ ਹੋਈ ਹੈ ਰਾਜਪੁਰਾ ਦੇ ਵਿੱਚ ਗੁਰਦੁਆਰਾ ਸਿੰਘ ਸਭਾ ਦੇ ਵਿੱਚ ਹੋਈ ਹੈ। ਸੋ ਜਿੱਥੇ ਵੀ ਇਹ ਇਲਜ਼ਾਮ ਲੱਗ ਰਹੇ ਨੇ ਕਿ ਜੁੱਤੀ ਪਾ ਕੇ ਜਿਹੜਾ ਨੌਜਵਾਨ ਹੈ ਬਿਨਾਂ ਨੰਗੇ ਸਿਰ ਜਿਹੜਾ ਹੈ ਉਹ ਗੁਰਦੁਆਰਾ ਸਾਹਿਬ ਦੇ ਅੰਦਰ ਚਲਾ ਗਿਆ। ਸੋ ਪਹਿਲਾਂ ਤਾਂ ਬਨਵੈਤ ਜੀ ਕਿ ਇੱਕ ਮਹੀਨੇ ਦੇ ਵਿੱਚ ਤਿੰਨ ਬੇਅਦਬੀਆਂ ਹੋ ਜਾਣੀਆਂ ਪੰਜਾਬ ਪੁਲਿਸ ਅਤੇ ਪੰਜਾਬ ਸਰਕਾਰ ਦੇ ਵੱਲੋਂ ਕੋਈ ਵੀ ਬੇਅਦਬੀ ਦੇ ਉੱਤੇ ਜਿਹੜਾ ਹਜੇ ਤੱਕ ਠੋਸ ਕਦਮ ਨਹੀਂ ਚੁੱਕੇ ਜਾ ਰਹੇ। ਸੋ ਦੂਸਰਾ ਸਵਾਲ ਇਹ ਹੈ ਬਨਵੈਤ ਜੀ ਕਿ ਜਿਹੜੇ ਵੀ ਬੇਅਦਬੀ ਦੇ ਦੋਸ਼ੀ, ਜੇ ਹੁਣ ਆਪਾਂ ਤਿੰਨ ਦਿਨਾਂ ਦੇ ਵਿੱਚ ਇੱਕ ਮਹੀਨੇ ਦੇ ਵਿੱਚ ਤਿੰਨ ਬੇਅਦਬੀਆਂ ਦੀ ਗੱਲ ਕਰਦੇ ਹਾਂ ਤਾਂ ਜਿਹੜੇ ਦੋ ਦੋਸ਼ੀ ਨੇ ਉਹਨਾਂ ਨੂੰ ਜਿਹੜਾ ਕਿਹਾ ਜਾ ਰਿਹਾ ਕਿ ਮੈਂਟਲੀ ਠੀਕ ਨਹੀਂ ਹੈਗੇ। ਸੋ ਜਿਹੜੇ ਮੈਂਟਲੀ ਠੀਕ ਹੈ ਨਹੀਂ ਉਹਨਾਂ ਨੂੰ ਸਿਰਫ ਗੁਰੂ ਘਰ ਹੀ ਮਿਲਦੇ ਨੇ? ਵਿਅਕਤੀ ਜਿਹੜੀ ਅੰਦਰਲੀ ਘੁੰਡੀ ਆ ਤੁਸੀਂ ਉਹ ਸ਼ੁਰੂ 'ਚ ਹੀ ਫੜ ਲਈ ਕਿ ਪੰਜਾਬ ਸਰਕਾਰ ਕਿਸੇ ਕੰਢੇ ਨਹੀਂ ਲਾ ਰਹੀ, ਆਪਾਂ ਇਹ ਤਾਂ ਜ਼ਰੂਰ ਆਵਾਂਗੇ। ਕੱਲ੍ਹ ਸ਼ਾਇਦ ਇਹ ਖਬਰ ਹਾਲੇ ਮੀਡੀਆ 'ਚ ਨਸ਼ਰ ਨਹੀਂ ਹੋਈ ਹੈਗੀ ਕਿ ਜਿਹੜੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਬਲਜੀਤ ਸਿੰਘ ਦਾਦੂਵਾਲ ਉਹ ਕੱਲ੍ਹ ਭਗਵੰਤ ਸਿੰਘ ਮਾਨ ਨੂੰ ਮਿਲ ਕੇ ਗਏ ਆ। ਉਹਨਾਂ ਨੇ ਭਗਵੰਤ ਸਿੰਘ ਮਾਨ ਨੂੰ ਕਿਹਾ ਕਿ ਜਿਹੜੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਦੋਸ਼ੀ ਬੰਦੇ ਆ ਉਹਨਾਂ ਨੂੰ ਤੁਸੀਂ UAPA ਤਹਿਤ ਅਰੈਸਟ ਕਰੋ, ਉਹਨਾਂ 'ਤੇ ਉਹਦੇ ਤਹਿਤ ਮੁਕੱਦਮੇ ਚਲਾਓ, ਇਹ ਉਹਨਾਂ ਦੀ ਮੰਗ ਆ। ਪਰ ਇਸ ਤੋਂ ਪਹਿਲਾਂ ਮੰਗ ਇਹ ਵੀ ਉੱਠਦੀ ਰਹੀ ਆ ਕਿ ਜਿਹੜੀ ਸਜ਼ਾ ਆ ਉਹਦੇ ਵਿੱਚ ਵਾਧਾ ਕਰਤਾ ਜਾਵੇ, 10 ਸਾਲ ਦੀ ਸਜ਼ਾ ਕਰਤੀ ਜਾਵੇ, ਉਮਰ ਕੈਦ ਦੀ ਸਜ਼ਾ ਕਰਤੀ ਜਾਵੇ। ਦੇਖੋ ਇਹ ਜਿਹੜਾ ਸਾਰਾ ਕੁਝ ਆ ਇਹ ਉਸ ਗੱਲ ਦੇ ਤਹਿਤ ਆਉਂਦਾ ਜਿਹੜਾ ਤੁਸੀਂ ਕਿਹਾ ਕਿ ਸਰਕਾਰ ਕਿਸੇ ਕੰਢੇ ਗੱਲ ਨਹੀਂ ਲਾਉਂਦੀ। ਜੇ ਸਰਕਾਰ ਕਿਸੇ ਕੰਢੇ ਗੱਲ ਲਾਉਣੀ ਚਾਹੁੰਦੀ ਹੋਵੇ ਤਾਂ UAPA ਜਾਂ ਜਿਹੜੀ ਸਜ਼ਾ 'ਚ ਵਾਧਾ ਕਰਨ ਤੋਂ ਬਿਨਾਂ ਵੀ ਗੱਲ ਕੰਢੇ ਲੱਗ ਸਕਦੀ ਆ। ਆਪਾਂ ਜਿਹੜੀ ਤੁਸੀਂ ਗੱਲ ਕੀਤੀ ਆ ਬੇਅਦਬੀਆਂ ਦੀ ਕਿ ਜਿਹੜੀਆਂ ਇੱਕ ਮਹੀਨੇ ਤਿੰਨ ਬੇਅਦਬੀਆਂ ਹੋਈਆਂ, ਅਤੇ ਮੈਂ ਤੋਂ ਪਿੱਛੇ ਚੱਲ ਜਾਂਦਾ। ਸਭ ਤੋਂ ਪਹਿਲਾਂ ਬੇਅਦਬੀ ਜਿਹੜੀ ਆ June 2015 ਨੂੰ ਹੋਈ ਸੀਗੀ, ਉਦੋਂ ਬਾਅਦ ਬਹਿਬਲ ਕਲਾਂ ਗੋਲੀਕਾਂਡ, ਕੋਟਕਪੂਰਾ ਜਿਹੜਾ ਆ ਉਹ ਸਾਰਾ ਕੁਝ ਹੋਇਆ, ਅਤੇ ਹੁਣ ਇਹ ਤੇ ਨਾਲ ਬਲਜੀਤ ਸਿੰਘ ਦਾਦੂਵਾਲ ਉਹ ਬੰਦੇ ਆ ਜਿਹੜੇ ਬਹਿਬਲ ਕਲਾਂ ਗੋਲੀਕਾਂਡ ਜਾਂ ਬੇਅਦਬੀਆਂ ਦੇ ਖਿਲਾਫ ਜਿਹੜੇ ਆ ਉਹ ਮੋਰਚਾ ਵੀ ਲਾਉਂਦੇ ਆ ਧਿਆਨ ਸਿੰਘ ਮਾਨ ਨਾਲ ਲੈ ਕੇ, ਇਹ ਵੱਖਰੀ ਗੱਲ ਹੈ ਕਿ ਮੋਰਚਾ ਜਿਹੜਾ ਆ ਵਾਧਾ 'ਚ ਘਿਰ ਗਿਆ ਸੀਗਾ। ਪਰ ਆਪਾਂ ਜੇ ਇਹ ਗੱਲ ਕਰ ਲਈਏ ਕਿ ਜਦੋਂ ਤੁਸੀਂ ਕਹਿੰਦੇ ਹੋ ਕਿ ਸਰਕਾਰ ਕਿਸੇ ਕੰਢੇ ਹੀ ਲਾ ਰਹੀ, ਪਹਿਲੀ ਗੱਲ ਤਾਂ ਇਹ ਕਿ ਮੈਂ ਉਹਦੇ ਵਿੱਚ ਸਿਰਫ ਸਰਕਾਰ ਤੋਂ ਬਿਨਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ ਉਹਨੂੰ ਬਰਾਬਰ ਦੋਸ਼ੀ ਮੰਨਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਇਹ ਗੱਲ ਜਿਹੜੀ ਆ ਕੰਢੇ ਲਾਉਣੀ ਚਾਹੀਦੀ ਸੀਗੀ, ਪਰ ਹੁਣ ਇੱਕ ਕਿਉਂਕਿ ਗੱਲ ਕੰਢੇ ਨਹੀਂ ਲੱਗੀ ਹੈਗੀ ਇਸ ਕਰਕੇ ਲੋਕ ਜਿਹੜੇ ਆ ਕਾਨੂੰਨ ਹੱਥ ਵਿੱਚ ਆਪ ਲੈਣ ਲੱਗ ਗਏ। ਤੁਹਾਡੇ ਧਿਆਨ 'ਚ ਹੋਣਾ ਕਿ ਸਭ ਤੋਂ ਪਹਿਲਾਂ ਦਰਬਾਰ ਸਾਹਿਬ ਵਿੱਚ ਜਦੋਂ ਇੱਕ ਨੌਜਵਾਨ ਨੇ ਛਾਲ ਮਾਰ ਕੇ ਗੁਰੂ ਗ੍ਰੰਥ ਸਾਹਿਬ ਨੂੰ ਹੱਥ ਲਾਉਣ ਦੀ ਕੋਸ਼ਿਸ਼ ਕੀਤੀ ਸੀਗੀ ਜੀ, ਅਤੇ ਉਸ ਬੰਦੇ ਨੂੰ ਬਾਹਰ ਲਿਆ ਕੇ ਜਿਹੜੀ ਸੰਗਤ ਆ ਉਹਨੇ ਸੋਧਾ ਲਾ ਲਾ ਕੁੱਟ ਕੁੱਟ ਮਾਰਤਾ ਸੀਗਾ। ਫਿਰ ਉਦੋਂ ਬਾਅਦ ਕਪੂਰਥਲੇ ਦੇ ਕੋਲ ਵੀ ਜਿਹਾ ਕੋਈ ਵਾਪਰ ਗਿਆ, ਅਤੇ ਹੁਣ ਆਪਾਂ ਪਿੱਛੇ ਜਿਹੜੇ ਦਿਨ ਜਿਹੜਾ ਤੁਸੀਂ ਮਰਿੰਡੇ ਦੀ ਗੱਲ ਕੀਤੀ ਆ, ਮਰਿੰਡੇ ਵਿੱਚ ਵੀ ਇਹੀ ਹੋਇਆ ਨਾ ਜੀ, ਮਰਿੰਡੇ 'ਚ ਉਹਨੇ ਜਿਹੜਾ ਬੇਅਦਬੀ ਕਰਨ ਵਾਲਾ ਸੀਗਾ ਉਹਨੇ ਹੱਥ ਚੁੱਕਿਆ ਸੀ ਗ੍ਰੰਥੀਆਂ ਉੱਤੇ, ਉਹਦੀ ਵੀ ਮੌਤ ਹੋ ਗਈ, ਚਾਹੇ ਉਹ ਕਹਿ ਲਈਏ ਪੁਲਿਸ ਰਾਸਤ ਕੁੱਟਿਆ ਗਿਆ, ਚਾਹੇ ਲੋਕਾਂ ਨੇ ਮਾਰਿਆ ਗਿਆ। ਅਤੇ ਜਿਹੜਾ ਹੁਣ ਪਰਸੋਂ ਹੋਇਆ 2-3 ਦਿਨ ਪਹਿਲਾਂ ਪਟਿਆਲੇ, ਉਹ ਵੀ ਇਹ ਹੋਇਆ ਕਿ ਇੱਕ ਸ਼ਰਧਾਲੂ ਵੱਲੋਂ ਜਿਹੜੀ ਆ ਉਹ ਜਿਹੜੀ ਗੋਲੀ ਮਾਰਤੀ ਗਈ। ਦੇਖੋ ਮੌਕੇ 'ਤੇ ਜਦੋਂ ਕੋਈ ਬੰਦੇ ਨੂੰ ਗੁੱਸਾ ਆਉਂਦਾ ਬਹੁਤਾ ਕੁਝ ਸੋਚਦਾ ਨਹੀਂ ਹੈਗਾ, ਪਰ ਮੈਨੂੰ ਇੰਝ ਲੱਗਦਾ ਕਿ ਸਾਨੂੰ ਇਹ ਜਿਹੜਾ ਸਾਰਾ ਕੁਝ ਵਰਤਾਰਾ ਚੱਲ ਰਿਹਾ ਕਿ ਤੁਸੀਂ ਜੇ ਕਾਨੂੰਨ ਆਪਣੇ ਹੱਥ 'ਚ ਲੈ ਕੇ ਬੰਦੇ ਨੂੰ ਮਾਰ ਦਿਓ, ਉਹ ਇੱਕ ਤਾਂ ਅਸੀਂ ਉਹਦੇ ਨਾਲ ਸਹਿਮਤ ਨਹੀਂ ਹੋਣਾ ਚਾਹੀਦਾ ਸਾਨੂੰ, ਇੱਕ ਗੱਲ ਇਹ। ਦੂਜੀ ਗੱਲ ਇਹ ਕਿ ਜਿਹੜੀ ਜਾਂਚ ਆ ਉਹ ਕਿਸੇ ਕੰਢੇ ਨਹੀਂ ਲੱਗਦੀ ਹੈਗੀ। ਜਦੋਂ ਤੁਹਾਨੂੰ ਪਤਾ ਹੀ ਨਹੀਂ ਕਿ ਜਿਹੜਾ ਬੇਅਦਬੀ ਕਰਨ ਵਾਲਾ ਕਿਸ ਮਨਸ਼ਾ ਨਾਲ ਆਇਆ, ਕਿਸ ਬੰਦੇ ਨੇ ਭੇਜਿਆ, ਕਿਸ ਏਜੰਸੀ ਦਾ ਬੰਦਾ ਸੀਗਾ ਇਹ, ਤਾਂ ਤੁਸੀਂ ਕਿਸੇ ਸਿੱਟੇ 'ਤੇ ਪਹੁੰਚ ਨਹੀਂ ਸਕਦੇ ਹੈਗੇ। ਔਰ ਬਹੁਤੀ ਵਾਰੀ ਇਹ ਵੀ ਹੁੰਦਾ ਕਿ ਜਿਹੜਾ ਬੰਦਾ ਵਰਤਿਆ ਜਾਂਦਾ ਇਹ ਵੀ ਉਹਨੂੰ ਵੀ ਨਹੀਂ ਪਤਾ ਹੁੰਦਾ ਕਿ ਏਜੰਸੀਆਂ ਮੈਨੂੰ ਕਿਸ ਕੰਮ ਲਈ ਵਰਤ ਰਹੀਆਂ। ਇੱਕ ਤਾਂ ਇਹ ਆ, ਦੂਜੀ ਗੱਲ ਇਹਦਾ ਦੂਜਾ ਪੱਖ ਜਿਹੜਾ ਆਪਾਂ ਪਹਿਲਾਂ ਕਿਹਾ ਕਿ ਜਿਹੜਾ ਆਪਣੇ ਹੱਥ 'ਚ ਕਾਨੂੰਨ ਲੈਣਾ, ਕਿਸੇ ਦੀ ਜਾਨ ਲੈਣਾ, ਅਸੀਂ ਉਹਨਾਂ ਸਹਿਮਤ ਨਹੀਂ ਹੈਗੇ। ਪਰ ਇੱਕ ਗੱਲ ਜਿਹੜਾ ਪੱਖ ਆਪਾਂ ਇਹਦਾ ਇਹ ਵਿਚਾਰ ਲਈਏ ਕਿ ਜੇ 13 ਅਪ੍ਰੈਲ 1978 ਨੂੰ ਜਿਹੜਾ ਵਾਪਰਿਆ ਸੀਗਾ ਅੰਮ੍ਰਿਤਸਰ ਸਾਹਿਬ ਵਿਖੇ ਨਿਰੰਕਾਰੀ ਕਾਂਡ ਆਪਾਂ ਜਿਹਨੂੰ ਕਹਿੰਦੇ ਹਾਂ, ਜੇ ਉਸ ਵੇਲੇ ਵੀ ਇਨਸਾਫ ਮਿਲਿਆ ਹੁੰਦਾ ਤਾਂ ਸ਼ਾਇਦ ਜਿਹੜਾ
ਜਿਹੜੀ ਆਪਾਂ ਕਹਿ ਲਈਏ ਕਿ ਜਿਵੇਂ ਜਿਹੜੇ ਲਾਲਾ ਜਗਤ ਨਾਰਾਇਣ ਜਾਂ ਜਿਹੜੇ ਹੋਰ ਉਹ ਬਾਬਾ ਗੁਰਬਚਨ ਸਿੰਘ ਜਿਹੜੇ ਆ ਨਿਰੰਕਾਰੀ ਆਦੇ ਉਹਨਾਂ ਦੀ ਜਾਨ ਲੈ ਲਈ ਗਈ ਸੀਗੀ, ਆਪਾਂ ਇਹ ਵੀ ਗੱਲ ਕਹਿ ਲਈਏ। ਅਗਲੀ ਗੱਲ ਇਹ, ਜੇ ਸਰਕਾਰਾਂ ਨੇ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਹਮਲਾ ਹੋਇਆ ਸੀਗਾ ਉਹਦਾ ਕੁਝ ਕੀਤਾ ਹੁੰਦਾ ਤਾਂ ਮੈਨੂੰ ਇੰਝ ਲੱਗਦਾ ਕਿ ਇੰਦਰਾ ਗਾਂਧੀ ਦੀ ਜਾਨ ਵੀ ਨਹੀਂ ਸੀ ਜਾਣੀ ਹੈਗੀ। ਅਤੇ ਆਪਾਂ ਇਹ ਵੀ ਕਹਿ ਲਈਏ ਕਿ ਜੇ ਸ਼੍ਰੀ ਗੁਰੂ ਜਿਹੜੇ ਗ੍ਰੰਥ ਸਾਹਿਬ ਦੀ ਬੇਅਦਬੀਆਂ ਹੋ ਰਹੀਆਂ, ਜੇ ਇਹਦੇ ਵਿੱਚ ਕਿਸੇ ਕੰਢੇ ਗੱਲ ਲੱਗੀ ਹੁੰਦੀ, ਕਿਸੇ ਨੂੰ ਜਿਹੜੀ ਜਾਂਚ ਕੀਤੀ ਹੁੰਦੀ, ਕਿਸੇ ਨੂੰ ਸਜ਼ਾ ਦਿੱਤੀ ਹੁੰਦੀ, ਤਦ ਫਿਰ ਜਿਹੜੇ ਆ ਲੋਕਾਂ ਨੇ ਆਪਣੇ ਹੱਥ ਕਾਨੂੰਨ ਲੈਣਾ ਨਹੀਂ ਸੀ ਸ਼ੁਰੂ ਕਰਨਾ। ਸੋ ਇਸ ਕਰਕੇ ਜਿਹੜਾ ਇਹ ਆਪਣੇ ਹੱਥ ਕਾਨੂੰਨ ਲੈਣਾ, ਇੱਕ ਤਾਂ ਇਹ ਆ ਕਿ ਜਦੋਂ ਹੁਣ ਸਰਕਾਰਾਂ 'ਤੇ ਲੋਕਾਂ ਨੂੰ ਵਿਸ਼ਵਾਸ ਨਹੀਂ ਰਿਹਾ ਹੈਗਾ, ਸਰਕਾਰਾਂ ਆਪਾਂ ਇਹ ਵੀ ਕਹਿ ਲਈਏ ਕਿ ਇਸ ਮਸਲੇ ਨੂੰ ਉਨੀ ਗੰਭੀਰਤਾ ਨਾਲ ਨਹੀਂ ਲੈਂਦੀਆਂ ਜਿੰਨੇ ਗੰਭੀਰਤਾ ਨਾਲ ਲੈਣਾ ਚਾਹੀਦੀਆਂ। ਜੇ ਤੁਸੀਂ ਆਪਾਂ ਗੱਲ ਇਹ ਕਰ ਲੈਂਦੇ ਹਾਂ ਬੇਅਦਬੀਆਂ ਵਾਲੀ, ਕਿ ਜਦੋਂ 2022 ਦੇ ਇਲੈਕਸ਼ਨ ਸੀਗੀਆਂ ਉਦੋਂ ਪਹਿਲਾਂ ਅਰਵਿੰਦ ਕੇਜਰੀਵਾਲ ਜਿਹੜੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਆ, ਉਹਨਾਂ ਨੇ ਇੱਕ ਰੈਲੀ ਨੂੰ ਸੰਬੋਧਨ ਕਰਦਿਆਂ ਕਿਹਾ ਸੀਗਾ ਕਿ ਬੇਅਦਬੀਆਂ ਦੇ ਦੋਸ਼ੀ 24 ਘੰਟੇ 'ਚ ਅੰਦਰ ਹੋਣਗੇ। ਉਹਨਾਂ ਨੇ ਕਿਹਾ ਕਿ ਸਾਰਾ ਕੁਝ ਸਾਹਮਣੇ ਆ ਚੁੱਕਾ ਕਿ ਦੋਸ਼ੀ ਕੌਣ ਆ। ਸੋ ਜੇ ਤੁਸੀਂ 24 ਘੰਟੇ ਕਿਹਾ, 24 ਮਹੀਨੇ ਲੰਘਣ ਵਾਲੇ ਆ, ਤੁਸੀਂ ਫਿਰ ਵੀ ਨਹੀਂ ਜਿਹੜਾ ਇਹ ਲੋਕਾਂ ਨੂੰ ਇਨਸਾਫ ਦਿੰਦੇ, ਫਿਰ ਲੋਕ ਕਿਤੇ ਨਾ ਕਿਤੇ ਜਿਹੜੇ ਆ ਉਹ ਗਰਮ ਹੋ ਜਾਂਦੇ ਆ, ਆਪਣੇ ਆਪ ਤੋਂ ਬਾਹਰ ਹੋ ਜਾਂਦੇ ਆ। ਤੁਸੀਂ ਦੇਖਿਆ ਹੋਣਾ ਕਿ ਜਦੋਂ ਜਿਹੜੇ ਆਹ ਨਿਰਮਲ ਸਿੰਘ ਸੈਣੀ ਹੋਣੀ ਆ, ਜਿਨ੍ਹਾਂ ਨੇ ਪਟਿਆਲਾ ਗੋਲੀ ਮਾਰੀ ਆ ਇੱਕ ਔਰਤ ਨੂੰ, ਉਹ ਜਦੋਂ ਅਦਾਲਤ ਵਿੱਚ ਗਏ ਆ ਉਹਨਾਂ 'ਤੇ ਫੁੱਲਾਂ ਦੀ ਵਰਖਾ ਹੋਈ ਆ। ਅਤੇ ਇੱਕ ਜਿਹੜਾ ਮੈਸੇਜ ਚੱਲ ਰਿਹਾ ਫੇਸਬੁੱਕ 'ਤੇ ਕਿ ਹੋ ਸਕਦਾ ਇਹ ਕਿ ਜੇ ਬੰਦਾ MLA ਲਈ ਖੜ੍ਹ ਜਾ ਤਾਂ ਲੋਕਾਂ ਨੇ MLA ਜਿਤਾ ਦੇਣਾ। ਸੋ ਇਹ ਜਿਹੜੀ ਲੋਕਾਂ ਦੀ ਭਾਵੁਕਤਾ ਆ, ਇੱਕ ਦੇਖੋ ਇੱਕ ਤਾਂ ਇਹ ਆ ਕਿ ਜਿਹੜੀ ਭਾਵੁਕਤਾ ਆ ਨਾ ਜੀ, ਉਹ ਲੋਕਾਂ ਦੀ ਧਰਮ ਨਾਲ ਹਮੇਸ਼ਾ ਜੁੜੀ ਹੋਈ ਹੁੰਦੀ ਆ, ਸ਼ਰਧਾ ਜਾਨੀ ਹੁੰਦੀ ਆ। ਦੂਜਾ ਗੱਲ ਇਹ ਕਿ ਕਾਨੂੰਨ ਜਿਹੜਾ ਆਪਣੇ ਹੱਥ 'ਤੇ ਲੈਣਾ ਮੈਨੂੰ ਲੱਗਦਾ ਉਹ ਠੀਕ ਨਹੀਂ ਹੈਗਾ, ਇੱਕ ਜਿਹੜਾ ਸਬਰ ਰੱਖਣਾ ਚਾਹੀਦਾ। ਪਰ ਇੱਥੇ ਜਿਹੜੀ ਤੁਸੀਂ ਗੱਲ ਹੋਰ ਕਹੀ ਆ ਕਿ ਮਾਨਸਿਕ ਰੋਗੀ ਹੀ ਕੀ ਕਿਉਂ, ਪਰ ਮੇਰੇ ਇੱਕ ਨਾਲ ਇੱਕ ਹੋਰ ਮਨ 'ਚ ਸਵਾਲ ਵੀ ਆਉਂਦਾ ਕਿ ਗੁਰਦੁਆਰੇ ਹੀ ਕਿਉਂ। ਉਹੀ ਤਾਂ ਮੈਂ ਪੁੱਛ ਰਿਹਾ ਬਨਵੈਜ, ਜਿਵੇਂ ਤੁਸੀਂ ਕਿਹਾ ਕਿ ਕਾਨੂੰਨ ਆਪਣੇ ਹੱਥ 'ਚ ਨਹੀਂ ਲੈਣਾ ਚਾਹੀਦਾ, ਸੋ ਲੋਕਾਂ ਦੀ ਮਜਬੂਰੀ ਵੀ ਬਣ ਗਈ ਹੈ ਕਿ ਜੇਕਰ ਹੁਣ ਮੈਂ ਪਿਛਲੇ 2 ਸਾਲਾਂ ਦੀ ਗੱਲ ਕਰ ਲਾਂ, ਚਾਹੇ ਉਹ ਕਪੂਰਥਲਾ ਇੰਸੀਡੈਂਟ ਹੋਵੇ, ਉਸ ਤੋਂ ਪਹਿਲਾਂ ਦਰਬਾਰ ਸਾਹਿਬ ਵਾਲਾ ਹੋ ਗਿਆ, ਹੁਣ ਪਟਿਆਲਾ ਹੋ ਗਿਆ, ਰਾਜਪੁਰਾ ਹੋ ਗਿਆ ਅੱਜ। ਸੋ ਜਦੋਂ ਵੀ ਦੋਸ਼ੀ ਫੜੇ ਜਾਂਦੇ ਨੇ, ਚਾਹੇ ਉਹ ਪੁਲਿਸ ਹੋਵੇ ਚਾਹੇ ਉਹ ਅਦਾਲਤ ਹੋਵੇ, ਇਹ ਕਰਾਰ ਦੇ ਦਿੰਦੀ ਕਿ ਉਹਦੀ ਮਾਨਸਿਕ ਸਥਿਤੀ ਜਿਹੜੀ ਆ ਉਹ ਠੀਕ ਨਹੀਂ। ਪਰ ਜੇ ਮਾਨਸਿਕ ਸਥਿਤੀ ਠੀਕ ਨਹੀਂ ਤਾਂ ਸਿਰਫ ਤੁਸੀਂ ਗੁਰਦੁਆਰਾ ਸਾਹਿਬ 'ਚ ਕਿਉਂ ਆਉਂਦੇ ਹੋ? ਇਸ ਤੋਂ ਇਲਾਵਾ ਤਾਂ ਜਦੋਂ ਵੀ, ਕਿਉਂਕਿ ਹੁਣ ਤੁਸੀਂ ਗੱਲ ਕੀਤੀ ਕਿ UAPA ਲਾ ਦਿਉ, ਉਹਦੀ ਸਜ਼ਾ ਵਧਾ ਦਿਉ, ਤਾਂ ਅਦਾਲਤ ਵੀ ਤਾਂ ਸਜ਼ਾ ਉਦੋਂ ਹੀ ਦੇਵੇਗੀ ਜਦੋਂ ਬੰਦਾ ਉਹਨਾਂ ਨੂੰ ਠੀਕ ਲੱਗੇਗਾ। ਜਿਹੜਾ ਬੰਦਾ ਹੈ ਹੀ ਮੈਂਟਲੀ ਅਨਵੈਲ ਹੈ, ਉਹਨੂੰ ਅਦਾਲਤ ਸਜ਼ਾ ਵੀ ਕੀ ਦੇ ਦੇਵੇਗੀ? ਬਿਲਕੁਲ ਤੁਹਾਡੀ ਇਹ ਗੱਲ ਠੀਕ ਆ, ਪਰ ਮੈਂ ਇੱਥੇ ਗੱਲ ਇਹ ਵੀ ਕਰਨਾ ਚਾਹੁੰਦਾ, ਮੈਂ ਸਿਰਫ ਜਿਹੜੀ ਗੁਰਦੁਆਰੇ ਦੀ ਗੱਲ ਕਰਦਾ, ਜੇ ਤੁਸੀਂ ਆਪਾਂ ਕਰ ਲਈਏ ਨਾ ਵੀ ਜਿਹੜੇ ਸਿਰਫ ਗੁਰਦੁਆਰੇ ਟਾਰਗੇਟ ਜਾਂਦੇ ਆ, ਤੁਸੀਂ ਇਹਦੇ ਬਿਨਾਂ ਇੱਕ ਹੋਰ ਵੀ ਦੇਖ ਲਓ। ਪਿੱਛੇ ਇੱਕ ਟਾਈਮ ਆਇਆ ਸੀ ਜਦੋਂ ਗਊ ਦੀਆਂ ਪੂਛਾਂ ਵੱਢੇ ਗੁਰਦੁਆਰੇ 'ਚ ਛੱਡਦੇ ਸੀਗੇ, ਹੈ ਨਾ? ਤੁਸੀਂ ਇੱਕ ਮੈਂ ਗੱਲ ਹੋਰ ਸੋਚਦਾ ਹੁੰਦਾ ਕਿ ਇਹ ਜਿਹੜੀ ਬੇਅਦਬੀ ਆ, ਇਹ ਦੂਜੇ ਧਰਮਾਂ ਦੀ ਜਿਹੜੀ ਧਾਰਮਿਕ ਪੁਸਤਕਾਂ ਆ ਉਹਨਾਂ ਦੀ ਬਹੁਤ ਘੱਟ ਹੋਈ ਆ, ਬਾਈਬਲ ਦੀ ਜਾਂ ਜਿਹੜੀ ਆਹ ਗੀਤਾ ਕੁਰਾਨ ਦੀ ਜਾਂ, ਹੈ ਨਾ, ਇੱਕ ਇਹਦੀ ਬੇਅਦਬੀ ਬੜੀ ਘੱਟ ਹੋਈ। ਪਰ ਗੁਰਦੁਆਰਾ ਸਾਹਿਬ ਹੀ ਟਾਰਗੇਟ ਬਣਾ ਜਾਂਦੇ, ਚਾਹੇ ਤੁਸੀਂ ਸਿੱਧੀ ਬੇਅਦਬੀ ਕਹਿ ਲਓ ਜਾਂ ਗਊਆਂ ਦਾ ਬਹਾਨਾ ਬਣਾ ਕੇ ਕਹਿ ਲਓ, ਅਤੇ ਬੇਅਦਬੀ ਜਿਹੜੀ ਆ ਇਹ ਸਿਰਫ ਗੁਰਦੁਆਰੇ ਦਾ ਕੇਂਦਰ 'ਤੇ ਆ। ਪਰ ਦੂਜੀ ਗੱਲ ਇਹ ਕਿ ਇਹ ਕਹਿਣਾ ਕਿ ਇਹ ਸਿਰਫ ਅਨਵੇਲਿਆ ਜਾਂ ਅਦਾਲਤਾਂ ਸਜ਼ਾ ਦੇਣ ਜਾਂ ਨਾ ਦੇਣ ਜਾਂ ਲੋਕ ਸੋਧਾ ਲਾ ਦੇਣ ਮੌਕੇ 'ਤੇ, ਪਰ ਵਿਵੇਕ ਜੀ ਗੱਲ ਉੱਥੇ ਫਿਰ ਆ ਕੇ ਮੁੱਕਦੀ ਆ, ਫਿਰ ਤੁਸੀਂ ਕਿਸੇ ਸਿੱਟੇ 'ਤੇ ਨਹੀਂ ਪਹੁੰਚ ਰਹੇ। ਜੇ ਕੋਈ ਬੰਦਾ ਜਿਹੜਾ ਤੁਸੀਂ ਫੜਦੇ ਹੋ, ਜੇ ਉਹਨੂੰ ਕਾਨੂੰਨੀ ਤੌਰ 'ਤੇ ਉਹਨੂੰ ਜਿਹੜੀ ਆ ਉਹ ਪੂਰਾ ਪ੍ਰਕਿਰਿਆ ਚਲਾਈ ਜਾਵੇ, ਉਹ ਤੋਂ ਪੁੱਛ ਕੀਤੀ ਜਾਵੇ। ਦੇਖੋ ਪੁਲਿਸ ਕੋਲ ਪਲੂਸ਼ਣ ਦੀ ਅਤੇ ਡੰਡਾ ਖੜਕਾਉਣ ਦੇ ਬਹੁਤ ਸਾਰੇ ਤਰੀਕੇ ਹੁੰਦੇ ਆ, ਤੁਸੀਂ ਜਿਹੜੇ ਆ ਬੰਦੇ ਨੂੰ ਜੇ ਫੜ ਲਓ ਉਹਨੂੰ ਉਦੋਂ ਤੱਕ ਧੁਰ ਤੱਕ ਪਹੁੰਚੋ। ਇਹਦੇ ਵਿੱਚ ਮੈਂ ਸ਼੍ਰੋਮਣੀ ਕਮੇਟੀ ਦੀ ਜਿਹੜੀ ਕਹਿੰਦਾ ਥੋੜ੍ਹੀ ਜਿਹੀ ਭੁੱਲ ਹੈਗੀ ਆ ਕਿ ਸ਼੍ਰੋਮਣੀ ਕਮੇਟੀ ਜਿਹੜੀ ਆ ਉਹ ਆਪਣੀ ਕਹਿ ਲਈਏ ਕਿ ਗੁਰਦੁਆਰਿਆਂ ਦੀ ਸਾਂਭ ਸੰਭਾਲ ਦਾ ਕੰਮ ਕਰਦੀ ਆ, ਠੀਕ ਹੈ ਜੀ? ਉਹ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਆ। ਜੋ ਵਰਤਾਰਾ ਭਾਣਾ ਵਾਪਰਿਆ ਸੀ ਦਰਬਾਰ ਸਾਹਿਬ ਵਿਖੇ, ਜਾਂ ਬਾਅਦ 'ਚ ਕਪੂਰਥਲਾ 'ਚ ਵਾਪਰਿਆ, ਜਾਂ ਮਰਿੰਡੇ ਵਾਪਰਿਆ, ਜੇ ਸ਼੍ਰੋਮਣੀ ਕਮੇਟੀ ਨੇ ਸਰਕਾਰ ਉੱਤੇ ਪ੍ਰੈਸ਼ਰ ਪਾਇਆ ਹੁੰਦਾ ਕਿ ਤੁਸੀਂ ਸਾਨੂੰ ਇਹ ਗੱਲ ਕੱਢ ਕੇ ਲਿਆਓ ਕਿ ਇਹ ਵਰਤਾਰਾ ਵਾਪਰਿਆ ਕਿਉਂ ਆ, ਅੰਦਰਲੀ ਘੁੰਡੀ ਗਈ ਆ ਇਹ ਵਾਪਰ ਘਟਨਾਵਾਂ ਵਾਪਰੀਆਂ, ਤਦ ਮੈਨੂੰ ਲੱਗਦਾ ਜਿਹੜੀ ਗੱਲ ਜਿਹੜੀ ਆ ਕਾਫ਼ੀ ਕੰਢੇ ਲੱਗ ਸਕਦੀ ਸੀ। ਪਰ ਕਿਉਂਕਿ ਸਰਕਾਰ 'ਤੇ ਪ੍ਰੈਸ਼ਰ ਹੀ ਨਹੀਂ ਪਾਇਆ ਜਾ ਰਿਹਾ, ਸ਼੍ਰੋਮਣੀ ਕਮੇਟੀ ਵੀ ਜਿਹੜੀ ਆਪਣੀ ਡਿਊਟੀ ਇਸ ਤਰ੍ਹਾਂ ਨੂੰ ਲੈ ਕੇ ਉਹ ਡੰਗ ਟਪਾਊ ਕਰ ਰਹੀ ਆ, ਅਤੇ ਮੈਨੂੰ ਇਹ ਵੀ ਲੱਗਦਾ ਹੁੰਦਾ ਕਿ ਸ਼੍ਰੋਮਣੀ ਕਮੇਟੀ ਨੂੰ ਜਿਵੇਂ ਆਪਾਂ ਬੇਅਦਬੀ ਦੀ ਗੱਲ ਕਰ ਲਈਏ, ਕਈ ਵਾਰੀ ਐਂ ਵੀ ਲੱਗਦਾ ਹੁੰਦਾ ਕਿ ਜਿਹੜੇ ਉਹਨਾਂ ਦੇ ਆਪਣੇ ਉੱਪਰਲੇ ਆਕੇ ਆ ਕਿਤੇ ਉਹਨਾਂ ਸਾਹਮਣੇ ਡਿੱਕੇ ਆ ਜਾਣ। ਸੋ ਇਹ ਜਿਹੜਾ ਸਾਰਾ ਕੁਝ ਆ, ਮੈਨੂੰ ਲੱਗਦਾ ਜੇ ਸਰਕਾਰ ਦੀ ਢਿੱਲ ਮਿੱਠਿਆ ਅਤੇ ਸ਼੍ਰੋਮਣੀ ਕਮੇਟੀ ਦਬਾਅ ਪਾਵੇ ਤਾਂ ਇਹ ਮਸਲਾ ਕਿਸੇ ਹੱਦ ਤੱਕ ਪਹੁੰਚ ਸਕਦਾ। ਪਰ ਇੱਕ ਇਹ ਵੀ ਆ ਕਿ ਜੇ ਤੁਸੀਂ ਜਿਹੜਾ ਕੰਮ ਸ਼ੁਰੂ ਕਰਤਾ ਕਿ ਮੌਕੇ 'ਤੇ ਮੁਕਾ ਦਿੱਤਾ, ਫਿਰ ਤੁਸੀਂ ਉਹ ਸਿੱਟੇ ਤੱਕ ਕਿਵੇਂ ਪਹੁੰਚੋਗੇ, ਜਿਹੜੀ ਚੋਰ ਦੀ ਮਾਂ ਤੱਕ ਕਿਵੇਂ ਪਹੁੰਚੋਗੇ ਕਿ ਕਿਹੜੀਆਂ ਏਜੰਸੀਆਂ ਆ, ਕਿਹੜੀ ਮਾਨਸਿਕਤਾ ਆ, ਕਿਹੜੇ ਬੰਦੇ ਆ ਜਿਹੜਾ ਕੁਝ ਕਰਾ ਰਹੇ ਆ? ਮੈਨੂੰ ਲੱਗਦਾ ਕਿ ਥੋੜ੍ਹਾ ਜਿਹਾ ਸਬਰ ਰੱਖ ਕੇ, ਥੋੜ੍ਹਾ ਜਿਹਾ ਆਪਣੇ ਆਪ 'ਤੇ ਸੰਕੋਚ ਰੱਖ ਕੇ,
वह बंद देखो एक होर गल भी होंगी विवेक जी जे बंद अनवेल है ना मानसिक तौर पर रोगी होंगे आ उन्होंने बंद काउंसलिंग बहुत होया करती है तुम काउंसलिंग राही उन्होंने बंद तक जोड़ा आ उन्होंने बंद ठीक करके उन्होंने गल अंदर नहीं कढ़वा सकते हो बड़ा कुछ साढ़े को पाया को मैं पहला कहता प्लीज़ कहा जा काउंसलिंग हैगी होर बड़े तरीके होंगे आ उन्होंने रिश्तेदार माँ पे बड़ा कुछ होंगे जो थोड़ा सारा सच दस दिता जिमें हम तुम आपे गल चल रही सी आप गल खून कर रहे थे कि जोड़ा राजपुरे घटना वापरी आदा भरा जो सामने आ गया सो जे वह दोषी जोड़ा आ वह गल नहीं करूगा तो उसका परिवार वाले लैन आप गल नशा नहीं कर लीए कई बार जोड़ा आ नशा के रोगी ठीक करने बंदा थोड़े डॉक्टर हाथ नहीं आता पर जो उन्होंने परिवार मदद करता तो थोड़े बंदा आ हाथ आ जाता सो मैं यह लगता कि चोर की माँ तक पहुँचने लिए जरूरी आ जोड़ा आ कि जोड़ा उन्होंने बंद एजेंसियों तक जोड़ा आ वह पहुँचा जाए जी सो हूँ बनवैद जी जाते जाते एक सवाल ले लें पंजाब सरकार के नाल जुड़िया होया कि बीते दिन केंद्र सरकार के वलों RDF बंद करता गया सी पंजाब दे विच सो जिस तो बाद भगवंत सिंह मान के वलों चिट्ठी भी लिखी गई सी केंद्र सरकार नूं सो हुण सूत्रां दे हवाले ते खबर आ रही है कि RDF नूं लैके हुण जिहड़ा ने सुप्रीम कोर्ट जा सकदी है पंजाब सरकार देखो पंजाब सरकार सुप्रीम कोर्ट विच जा रही है पता ही लगा कि भगवंत सिंह मान हुणी कल जिहड़े एडवोकेट जनरल पंजाब आ विनोद कई उन्होंने बुला के कहता कि तुसीं केस तैयार करो अरे श्योर करो कि जिहड़ा केस आ वह गर्मियों की छुट्टियां खोलदे ही लग जाए सो भगवंत सिंह मान उन्होंने जी आखिरी मोहलत आ वह केस पाउण दी 19 मई दित्ती आ कि 19 मई तक केस जिहड़ा दायर कर दिओ ते केस जिहड़ी डेट आ इह छुट्टियां होण तों पहलां लग जाए एक गल तां इह दूजी गल इह कि पंजाब सरकार दा हुण केंद्र सिर 4000 करोड़ रुपया खड़ा कैप्टन सरकार दे वेले तक इह जिहड़ा आ इह 3200 करोड़ सीगा जिहड़ा हुण वध के 8100 करोड़ जिहड़ा आ उह होर वध गया इह जिहड़ी तुसीं कहा भी जिवें भगवंत सिंह मान नूं चिट्ठियां पाउंदे रहे ते मैं थोड़े ध्यान च लैंदा कि भगवंत सिंह मान कई मंत्रियां नूं भी मिलदे रहे आ ईवन कुलदीप सिंह धालीवाल भी जांदे रहे आ पर जिहड़ी अंदरली कुंडी इह आ कि केंद्र सरकार ने एक बहाना आ इक उहनां कोल हैगा एक्सक्यूज है कि उन्होंने जो RDF है क्यों रोकया होया पर जो एक मैं तो पहला दसदा कि क्यों रोकया होया एक साडे ना जी जानकारी साडे कोल ये आ कि पंजाब दियां 12800 किलोमीटर जो लिंक सड़क आ तुरंत जड़िया मरम्मत की मंग कर दी है ना जी तो दूजा यह आ कि कोई 1200 किलोमीटर सड़क आ उन्होंने खड्डे पै चुके जिथे लोगों का आना जाना आ बहुत औखा आ इस सारे काम लई सरकार इस वेले 1172 करोड़ रुपए की लोड़ आ जे ये पैसे केंद्र सरकार नहीं आते तो सरकार के इंडस्ट्री जो हाथ खड़े होंगे हूँ जिहड़ा मैं RDF की गल करदा ये देखो ये पेंडू विकास फंड कहा जाता ये पैसा केंद्र सरकार दिंदी आ पंजाब राज मंडी बोर्ड नूं इस पैसे राही जिहड़ी सड़क आ उन्हां दी मरम्मत की जाती है लिंक सड़क जिहड़ी बनाई जाती एक तो यह दूजी गल ये कि जिहड़ा पैसा आ यह पंजाब सरकार वल्लों ही सेंटर नूं जांदा एक तरह ना जे आपां दूजी साइड कह लईए जदों मंडियां विच जिणस वेची जांदी आ ना जी जिहड़ा उत्ते टैक्स लगता आ उह सेंटर सरकार नूं जांदा तो सेंटर सरकार ने थानू जिहड़ा वापस करना हुंदा सूबियां नूं पर इहदे विच एक मैचिंग ग्रांट पाई जाती है कि तुसीं बराबर का हिस्सा पाओ कि जिवें पंजाब सरकार जिहड़ी आ उह 40% पावे तो 60% पाओ जे पंजाब सरकार 40% नहीं पाउंदी तां केंद्र 60% रोक ही सकदा पर जिहड़ा RDF दा मसला आ उह चेहे आ कि जिहड़ी थानू ग्रांट RDF लई जारी की गई सी उह कैप्टन अमरिंदर सिंह दी सरकार ने ग्रांट जिहड़ी आ होर पासे वरत लई तो जदों तुसीं एक साल की ग्रांट वरत के जां एक साल का फंड जिहड़ा वरत के तुसीं दूजा साल का फंड लैण लई अपलाई करना हुंदा तां उदों पहलां तुसीं एक सर्टिफिकेट ऑडिट करके देना हुंदा कि जिहड़ा पैसा सगा सी वह इन्ना पैसा इस थां ते वरत्या गया भाव यह कि जिस काम लई पैसा केंद्र सरकार तों आया सगा उह उसे काम लई वरत्या गया सो जे तुसीं जिहड़ा देहाती विकास फंड आया सगा उह सड़कां दी मरम्मत लई नहीं वरत्या तुसीं कर्जा उतारन लई वरत्या तां किसे ना किसे हद तक जिहड़ा आ इह तां जायज़ आ कि केंद्र सरकार थोड़ी ग्रांट जिहड़ी कानून मुताबक रोकूगी पर सवाल इह आ कि नानी खसम करे दोता चट्टी भरे तो कीतियां होईयां बादलां जां कैप्टन अमरिंदर सिंह दियां हुण भुगतनियां पै रहियां भगवंत मान नूं ते भगवंत मान हुण जिहड़े हुण जदों उन्हां दा सबर दा प्याला उछल गया मंत्रियां नूं मिले हटे चिट्ठियां पा हटे तां उन्हां कोल इक्को इक रस्ता आ जिहड़ा उह कानूनी बचिया कि उह जिहड़ी देश दी सुप्रीम कोर्ट दा दरवाजा उह खड़का रहे आ जी सो हुण भगवंत मान जिहड़ा ने उह सुप्रीम कोर्ट दा दरवाजा खड़का रहे ने सो इस तों इलावा जिहड़ा पंजाब दा जिहड़ा वड्डा मुद्दा सी बेअदबी दा सो उस दे उत्ते भी अज विश्लेषण किया गया सो जिथे पंजाब सरकार पंजाब पुलिस ढिली कारगुजारी लिए जिम्मेवार है सो उत्थे ही SGPC की जेकर गल करिए तो वह भी बराबर की जिम्मेवार है क्योंकि SGPC के वलों भी कोई पुख्ता या
गंभीर जिहड़ा गंभीरता नहीं ले जा रही इस मुद्दों के उत्ते ते सरकार के उत्ते ते पंजाब पुलिस के उत्ते किसी भी तरीके का जिहड़ा जवाब दबाव नहीं पाया जा रहा। सो बहुत बहुत धन्यवाद बनवैज जी अपना कीमती समय देने लई ते अज दे मुद्दों के उत्ते विश्लेषण करन दे लई। सो इह सन साडा अंदरली कुंडी दे विच अज दे मुद्दों का विश्लेषण। कल फिर हाजिर होवांगे नवां ते ताज़ा मुद्दों के नाल करांगे उन्हां दा विश्लेषण। तद तक दे लई मैनू यानी विवेक नूं दिओ इजाजत ते तुसीं देखदे रहो स्काई न्यूज़। सत श्री अकाल, शुक्रिया, मेहरबानी।